हेलो जी, गुड मॉर्निंग, वेलकम बैक टू माय न्यू वीडियो। सो गाइस, होप करते हो सारे वधिया होगे। मैं बिल्कुल वधिया। तो अज दा व्लॉग अपना कर रहे शुरू पार्क चो। तो पार्क चो कुछ आया, कोई आया नहीं, एक दो जने आए हैं। तो मैं अपनी एक्सरसाइज ला ली, डैड भी ला के चल गए। तो हूँ मैं जावांगा जिम, मीह पैन दिया अजे भी थोड़ा थोड़ा। तो मैं क्या चल इतने बना लें अज वीडियो। तो देख लो पार्क खाली है, एक दो जने हो जाते। तो मीह पैन दिया थोड़ा थोड़ा। तो चलो फिर मैं जिम चलता। तो जिम जा के एक्सरसाइज ला के फिर घर चलना। गाइस पानी कितना भरया है इसलिए गलियों के। वाह, ओले बंद हो गए। इधर का देख के पहचान तो गए ही हो गए जगह। पता तो लग ही गया ना। ये अपना आप जा रहे हैं यूनिवर्सिटी, अंदर जा के सामने आए हैं यूनिवर्सिटी। तो इतने जा के बाबा मजा आ जाता माहौल जट। अपना हूं अहीं चले आ घर नूं। अपना लंच आ गया। लंच के साग है जो कल बनाया ही, बड़ा स्वाद बनया ही। देसी घ्यो पाल है, रोटियां पूरा टेस्टी है। देखो लसन मिड्डा वधिया लग रहा है। लंच वगैरह करके शरदाई भी बना ली है। तो टाइम काफ़ी हो गया। हम मैं पी रहा वहाँ थोड़ा जहा जूस प्री मैं पी लैंना होना, क्योंकि खाली पेट नहीं ना एक्सरसाइज लगती। तो 6 बजे जो 5 मिनट रह गए, 10 मिनट तो मैं चलिया वा हूँ जिम, रेडी होने लगा बस। तो मैं रिवांश को फोन करके वेखदा कितने पहुंचा वा। तो चलो फिर मैं रेडी होना जल्दी जल्दी, फिर चलते हैं। बड़े युद्धा के बाद आया। कितनी देर तेन 3-4 फोन करके मैं आया। 4 फोन किया तेन कि लाना करके फ्री हो गया। मैं अज आके ना सीधा नहाने वड़ गया। मैं बादाम नहीं पीते तो हम मंडे ना करके बदम पी रहा वा। तो मैं बस थोड़ी सैर करनी है, तो फिर अपने टास्क कंप्लीट हो जाने। तो चलो फिर सवेरे मिलते हैं। गुड मॉर्निंग गाइस, तो मैं आ गया वा जिम लगा के। तो मेरे नाल अज एक नवा यार मेरा जुड़िया वीडियो के नाल। की नाम रहा अभी ये अज पता नहीं कितों सवेरे आ गया, रात को आना कभी कदार। कल इन्हें छुट्टी की, अच्छ सवेरे आ गया। तो हूँ मैं एक्सरसाइज ला ली है, तो मैं चलिया घर नूं। इन्हें अच्छ लैग लाई है, इस करके इन्हें भी नाल लैके जाना पै रहा। सो गाइस, हूँ मैं आके तो नहा धो के फ्री हो गया वा। तो फ्री का तो मैं थोड़ा लेट ही हो गया। मैं तो हूँ पानी पी रहा वा लंच करके। तो लंच भी मैं कर लिया वा, ब्रेकफास्ट भी कर लिया वा। तो हूँ पानी पी रहा वा। तो अज है गुरपुरब। तो मेरे वालों तुम सारा गुरपुरब दी लख लख दो लख बधाई। तो आप अज जाके वेखांगे उत्थे। तो बादशाह मत्था टेक के आवेंगे, नाले रौनक मेला वेख के आवेंगे। तो बड़े सजाई सजावट की है, बड़े वधिया वधिया फुल लाए हैं गिंदे। तो जाके सारा देख के आवेंगे, तो नाले मत्था टेक के आवेंगे। तो हूँ तो मैं पानी वगैरह पी रहा वा। तो उस तो बाद मैं शरदाई बनानी है। तो गाइज हूँ आप खा रहे हैं पनीर। लो जी गाइज, अपना फिर आप जी बदम रेडी हो गए ने डे टू दे। काफ़ी लाल जी ने अज मेरे हिसाब न, क्योंकि ये चिट्टे मैं इस करके नहीं किए। ये भी टेक्नीक मैं पता लग गई है, इन्हें एक्सपीरियंस हो गया। हर तरह के मैं बना सकता बदम किसी तरीके से, चिट्टे बनाने, काले बनाने, लाल बनाने।
ਚਿੱਟੇ ਤੇ ਕਾਲੇ ਹੁੰਦੇ ਆ, ਚਿੱਟੇ ਤੇ ਲਾਲ ਜੇ ਜਿਹੜੇ ਤੇਲ ਵਾਲੇ ਤੇ ਇੱਕ ਦੂਜੇ ਚਿੱਟੇ ਆਉਂਦੇ। ਤੇ ਚਲੋ ਫਿਰ ਇਹਨੂੰ ਪਾਉਂਦਾ ਵਾ ਹੁਣ ਤੇ ਫਿਰ ਬਾਅਦ ਚੋਂ ਇਹਨੂੰ ਪੀਨੇ ਆ ਫਿਰ ਥੋੜ੍ਹੀ ਦੇਰ ਬਾਅਦ। ਪਹਿਲੇ ਹੁਣ ਰੈਡੀ ਹੋ ਜਾਈਏ, ਰੈਡੀ ਹੋ ਕੇ ਜਾਵਾਂਗੇ ਜਿੰਮ ਤੇ ਜਿੰਮ ਜਾ ਕੇ ਫਿਰ ਆ ਕੇ ਇਹਦਾ ਇਹਨਾਂ ਦੀ ਵਾਰੀ ਆਉਣੀ ਆ। ਇੰਨੀ ਤਰ੍ਹਾਂ ਜਲਦੀ ਥੋੜ੍ਹੀ ਆ ਇਹਨੂੰ ਤੇ ਪਾਣੀ ਪੂਣੀ ਲੈਣ ਦਾ ਅਤੇ ਸਮਾਨ ਸਾਰਾ ਆ ਗਿਆ ਇਹਨੂੰ ਅਸੀਂ ਕਰਾਂਗੇ ਰੈਡੀ। ਛੱਡ ਕਿੱਥੇ ਕੱਪੜਾ, ਕੱਪੜਾ ਨਹੀਂ ਲਿਆਉਂਦਾ ਯਾਰ, ਕੱਪੜਾ ਨਹੀਂ ਲਿਆਉਂਦਾ ਗਿਆ। ਉਹ ਇਸ ਤਰ੍ਹਾਂ ਦੀ ਗੱਲ ਨਹੀਂ, ਅੱਜ ਮੈਂ ਦੇਖਿਆ ਨਵੀਂ ਤਕਨੀਕ ਨਾਲ ਬਣਾਏ ਆ ਅਤੇ ਰੈਡੀ ਵੀ ਹੈਰਾਨ ਹੋ ਗਏ ਨੇ। ਸਾਰੇ ਹੈਰਾਨ ਕਰ ਛੱਡੇ ਨੇ ਆਪਾਂ ਅਤੇ ਬੁਰਾ ਬਣਾ ਕੇ ਅਤੇ ਉਸ ਤੋਂ ਬਾਅਦ ਮੈਂ ਨਹਾਉਣਾ ਥੋੜ੍ਹਾ ਜਿਹਾ, ਮੈਨੂੰ ਗਰਮੀ ਲੱਗ ਗਈ ਹੈ ਵਾਧੂ ਅਤੇ ਗਰਮੀ ਨਾਲ ਫਿਰ ਤੁਹਾਨੂੰ ਪਤਾ ਪਸੀਨੇ ਆਏ ਅਤੇ ਫਿਰ ਜਿੰਮ 'ਚ ਮਜ਼ਾ ਨਹੀਂ ਆਉਂਦਾ ਉਹ ਜਿਹਾ। ਪਹਿਲੇ ਨਹਾ ਕੇ ਜਾਓ ਅਤੇ ਫਿਰ ਪਸੀਨੇ ਆਉਣ, ਫਿਰ ਵਧੀਆ ਫਰੈਸ਼ ਪਸੀਨੇ ਨਿਕਲਦੇ, ਫਰੈਸ਼ ਪਸੀਨਾ ਅਤੇ ਲੈ ਆਉਣ ਜਲਦੀ। ਫਿਰ ਮੈਂ ਬਣਾ ਕੇ ਅਤੇ ਕਰਦਾ ਵਿਹਲਾ ਹੋਣਾ ਜਲਦੀ। ਸੱਤੂ ਵੀ ਬਿਨਾਂ, ਸੱਤੂ ਵੀ ਆਪਣਾ ਪੈਂਡਿੰਗ ਹੋ ਗਿਆ ਵਾ, ਅੱਜ ਪਨੀਰ ਖਾ ਲਿਆ ਪਹਿਲੇ ਅਤੇ ਸੱਤੂ ਪੈਂਡਿੰਗ ਹੋ ਗਿਆ, ਹੁਣ ਜਲਦੀ ਜਲਦੀ ਫਿਰ ਆਹ ਬਣਾ ਕੇ ਫਿਰ ਉਹ ਪੀਨਾ ਵਾ। ਚਾਹੋ ਫਿਰ ਬਣੇ ਰਹੋ ਜੀ ਗਾਈਜ਼, ਅੱਜ ਵਾਕਈ ਕਮੈਂਟ ਹੋ ਜਾਣੇ ਚਾਹੀਦੇ ਆ। ਚਾਹ ਵਰਗੀ ਲੱਗਦੇ ਆ ਬਦਾਮ, ਅੱਜ ਚਿੱਟੇ ਨਹੀਂ ਬਿਲਕੁਲ ਵੀ ਹੈਗੇ, ਅਜੇ ਇਹਨਾਂ 'ਚ ਕੁਛ ਵੀ ਪਾਇਆ ਨਹੀਂ, ਨਹੀਂ ਤਾਂ ਚਿੱਟੇ ਇੰਨੇ ਹੋ ਜਾਂਦੇ ਆ ਇਹਨਾਂ ਦੇ ਵਿੱਚ। ਐਂ ਲੱਗਦਾ ਹੁੰਦਾ ਦੁੱਧ ਪਾਇਆ ਕਿ ਬਿਲਕੁਲ ਕੁਛ ਨਹੀਂ ਪਾਇਆ, ਬਸ ਦੁੱਧ ਵਾਲੇ ਪਤੀਲੇ 'ਚ ਪਾਏ ਆ। ਦੇਖੋ ਕਿੰਨੇ ਵਧੀਆ ਲਾਲ ਜਿਹੇ ਹੋ ਗਏ, ਤੇਲ ਉੱਤੇ ਆਉਣ ਵੀ ਲੱਗ ਪਿਆ, ਫਿਰ ਵੀ ਨਹੀਂ ਹਟਦੇ। ਪਿੱਛੇ ਦੇਖਦੇ ਹੋ ਗਾਈਸ, ਸਿਕਿਉਰਿਟੀ ਆ ਰਹੀ ਆ ਆਪਣੀ, ਕੀ ਕਰੀਏ, ਇਹਨੂੰ ਬੜੀ ਹੋਰੀ ਰੋਕਿਆ ਪਰ ਨਾ ਮੰਨਦੇ ਹੀ ਨਹੀਂ। ਅਤੇ ਮੈਂ ਹੁਣ ਆ ਗਿਆ ਵਾਂ ਜਿੰਮ ਤੋਂ ਅਤੇ ਮੈਂ ਪੀ ਰਿਹਾ ਬਦਾਮ, ਬਦਾਮ ਪੀ ਲਏ ਆ ਮੈਂ, ਥੋੜ੍ਹੇ ਜਿਹੇ ਆਲਮੋਸਟ ਥੋੜ੍ਹੇ ਜਿਹੇ ਹੈਗੇ ਆ ਬਸ, ਆਹ ਮਾੜੇ ਜਿਹੇ ਮੈਂ ਹੈਗਾ, ਵੀਡੀਓ ਬਣਾ ਹੀ ਲਈਏ। ਅਤੇ ਹੁਣ ਚੱਲੇ ਆਪਾਂ ਦਰਬਾਰ ਸਾਹਿਬ, ਜਿਹੜਾ ਮੈਂ ਤੁਹਾਨੂੰ ਕਿਹਾ ਸੀ ਦੁਪਹਿਰੇ, ਅਤੇ ਰਿਵਾਂਸ਼ ਗਿਆ ਵਾ ਮਾੜਾ ਜਿਹਾ ਘਰ ਤਿਆਰ ਹੋਣ, ਅਤੇ ਮੈਂ ਨਹਾਉਣਾ ਮਿੰਟੋ ਮਿੰਟ ਅਤੇ ਨਹਾ ਕੇ ਅਤੇ ਫਿਰ ਆਪਾਂ ਜਾਣਾ ਮੈਂ ਦਰਬਾਰ ਸਾਹਿਬ, ਅਤੇ ਜਾ ਕੇ ਮੱਥਾ ਵਗੈਰਾ ਟੇਕਦੇ ਹਾਂ ਅਤੇ ਆਹ ਖਤਮ ਕਰਦਾ ਪਹਿਲੇ। ਚਲੋ ਫਿਰ ਮੈਂ ਜਲਦੀ ਜਲਦੀ ਰੈਡੀ ਹੁੰਦਾ। ਸੋ ਗਾਈਜ਼, ਮੈਂ ਹੁਣ ਰੈਡੀ ਹੋ ਚੁੱਕਿਆ ਵਾਂ ਅਤੇ ਨਾਲ ਆ ਗਿਆ ਵਾ। ਇਹ ਕੌਣ ਆ, ਪਛਾਣੋ ਹਾਂ ਭਲਾ, ਕਮੈਂਟ ਕਰਕੇ ਦੱਸੋ ਕੌਣ ਹੈ ਭਲਾ। ਅਤੇ ਆਪਾਂ ਚੱਲੇ ਹਾਂ ਹੁਣ ਦਰਬਾਰ ਸਾਹਿਬ, ਜਿਹੜਾ ਕਿ ਆਪਾਂ ਤੁਹਾਨੂੰ ਸਵੇਰ ਦਾ ਕਿਹਾ ਆ, ਅਤੇ ਸਕੂਟੀ 'ਤੇ ਜਾਵਾਂਗੇ। ਇਹ ਮੋਟਰਸਾਈਕਲ ਲਾ ਆਉਂਦਾ ਹੈ ਕਿਉਂਕਿ ਉਹ 'ਚ ਤੇਲ ਪੈਂਦਾ, ਨਹੀਂ ਪੈਂਦਾ ਤੇਰੇ ਸਾਹਮਣੇ ਹੀ ਆ ਆਪਣੀ ਜਰਾ ਭਾਈ ਮੋਟਰਸਾਈਕਲ। ਹੈਡਫੋਨ ਕਿਉਂ ਲਾਏ, ਕੋਈ ਮਤਲਬ ਨਹੀਂ ਹੈ। ਕਿਉਂ ਨਹੀਂ ਲਾਏ, ਮੈਂ ਗਾਣੇ ਸੁਣਨ, ਗਾਣੇ ਚੱਲਣ ਦੇ। ਕਿਉਂ ਨਹੀਂ ਲਾਏ, ਮੈਂ ਤਾਂ ਕਿਹਾ ਹੀ ਨਹੀਂ ਲਾਏ। ਤੁਸੀਂ ਕਿਹਾ ਕਿਉਂ ਲਾਏ, ਮੈਂ ਕਿਉਂ ਕੀ ਲਾਏ, ਕਿਉਂ ਨਹੀਂ ਲਾਏ। ਉਹ ਝੜਦੇ ਤੋਂ ਆਏ ਤਾਂ ਵੀ ਲੈਂਦੇ ਨਹੀਂ ਉਹ ਸੋਹਣੀ, ਨਿੱਜਰਾ ਸਵਿੱਜਰਾਂ 'ਚ ਬਹਿੰਦੇ ਨਹੀਂ ਉਹ ਸੋਹਣੀ, ਚੱਲੀ ਹੋਵੇ ਚਲੋ। ਚੱਲ ਯਾਰ ਚੱਲੀਏ ਜਲਦੀ, ਆਇਆ ਆਇਆ ਮਿੰਟੋ ਮਿੰਟ। ਆ ਵੇ ਲਓ ਇਹਦੇ ਆਹ ਕੰਮ ਜੇ, ਲਓ ਜੀ ਆਪਾਂ ਦਰਬਾਰ ਸਾਹਿਬ ਦੀਆਂ ਗਲੀਆਂ 'ਤੇ ਆ ਗਏ ਹਾਂ, ਹੈਰੀਟੇਜ ਸਟਰੀਟ, ਅੰਗਰੇਜ਼ਾਂ ਦੇ ਵੇਲੇ ਦੀਆਂ ਗਲੀਆਂ ਆ ਕੇ ਅੰਗਰੇਜ਼ ਬਣਾ ਕੇ ਗਏ, ਨਹੀਂ ਹਲੇ ਬਾਦਲ ਸਾਹਿਬ ਬਣਾ ਕੇ। ਸੋ ਗਾਈ, ਜਿੱਦਾਂ ਕਿ ਤੁਸੀਂ ਹੁਣੇ ਦੇਖਿਆ ਮੈਂ 28 ਕਿਲੋਮੀਟਰ ਸਕੂਟਰੀ ਚਲਾ ਕੇ ਆ ਗਿਆ ਵਾਂ ਅਤੇ ਕੁਛ ਨਹੀਂ ਲੱਭਾ, ਪਾਰਕਿੰਗ ਇੰਨੀ ਜਗ੍ਹਾ ਹੀ ਨਹੀਂ ਹੈਗੀ ਅਤੇ ਨਾਲੇ ਇੰਨੀ ਜ਼ਿਆਦਾ ਭੀੜ, ਉੱਥੇ ਜਾਮ ਜੂਮ 'ਚ ਆਈ ਖਲੋ ਕੇ ਅਤੇ ਬੈਟਰੀ ਲੋਅ ਕਰਾ ਕੇ ਸਕੂਟਰੀ 'ਤੇ ਆ ਗਏ। ਅਤੇ ਆਪਣਾ ਹੁਣ ਕੱਲ੍ਹ ਜਾਵਾਂਗੇ ਆਪਾਂ ਦਰਬਾਰ ਸਾਹਿਬ, ਅਤੇ ਅੱਜ ਤਾਂ ਆਪਾਂ ਜਾ ਨਹੀਂ ਪਾਏ। ਅਤੇ ਇਸ ਵੀਡੀਓ ਨੂੰ ਖਤਮ ਕਰਦੇ ਹਾਂ, ਮਿਲਦੇ ਤੁਹਾਨੂੰ ਅਗਲੀ ਵੀਡੀਓ, ਟਿਲ ਦੈਨ ਬਾਏ ਬਾਏ, ਟੇਕ ਕੇਅਰ, ਵੀਡੀਓ 'ਚ ਲਾਈਕ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਚਲੋ ਫਿਰ, ਗੁੱਡ ਨਾਈਟ, ਗੁੱਡ ਨਾਈਟ, ਚਲੋ ਮਿਲਦੇ ਅਗਲੀ ਵੀਡੀਓ 'ਚ, ਯੂ ਪੀ ਸਾਹਿਬ।